ਹੱਥ ਨਹੀਂ ਮਲਾਉਣਾ, ਹੱਥ ਧੋਂਦੇ ਰਹਿਣਾ, ਮੂੰਹ ਨੂੰ ਹੱਥ ਨਹੀਂ ਲਾਉਣਾ, 2 ਮੀਟਰ ਦਾ ਫਾਸਲਾ ਰੱਖਣਾ ਅਤੇ ਘਰ ਰਹਿਣਾ। ਵਾਇਰਸ ਕਰੋਨਾ ਜਿਸ ਨੇ ਪੂਰੀ ਦੁਨੀਆ ਨੂੰ ਆਪਣੀ ਚਪੇਟ ਵਿੱਚ ਲਿਆ ਹੋਇਆ, ਹਰ ਇੱਕ ਵਿਅਕਤੀ ਡਰਿਆ ਹੋਇਆ। ਦੁਨੀਆ ਦੇ ਵੱਖ ਵੱਖ ਸ਼ਹਿਰਾਂ ਤੋਂ ਵੱਖ ਵੱਖ ਤਰ੍ਹਾਂ ਦੀਆਂ ਅਜਿਹੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ ਜਿਸ ਨਾਲ ਲੋਕਾਂ ਨੂੰ ਸੁਚੇਤ ਜ਼ਰੂਰ ਹੋਣਾ ਚਾਹੀਦਾ। ਪਰ ਪੰਜਾਬ ਅਤੇ ਭਾਰਤ ਦੇ ਕੁਝ ਅਜਿਹੇ ਲੋਕ ਵੀ ਨੇ ਜਿਹੜੇ ਹਾਲੇ ਤੀਕਰ ਵੀ ਇਹੀ ਕਹਿ ਰਹੇ ਨੇ ਕਿ ਇਹ ਬਿਮਾਰੀ ਕੁਝ ਵੀ ਨਹੀਂ ਹੈ ਅਤੇ ਇਸ ਨੂੰ ਲਾਈਟਲੀ ਲਿਆ ਜਾ ਰਿਹਾ, ਮਜ਼ਾਕ ਉਡਾਏ ਜਾ ਰਹੇ ਨੇ। ਖੈਰ, ਪੰਜਾਬੀਆਂ ਦੀ ਆਦਤ ਇਹ ਰਹੀ ਹੈ ਕਿ ਉਹ ਔਖੇ ਵੇਲੇ ਵੀ ਇਹੀ ਕਹਿੰਦੇ ਰਹੇ ਨੇ ਕਿ ਛੱਡੋ ਯਾਰੋ, ਕੁਝ ਨਹੀਂ ਹੁੰਦਾ। ਅਤੇ ਪੰਜਾਬੀਆਂ ਦੀ ਇਸੇ ਗੱਲ 'ਤੇ ਹੁਣ ਮਨਮੋਹਨ ਵਾਰਸ ਨੇ ਇੱਕ ਅਜਿਹੀ ਵੀਡੀਓ ਪਾਈ ਹੈ ਜਿਸ ਉੱਤੇ ਗੌਰ ਕਰਨਾ ਸਾਡਾ ਫਰਜ਼ ਜ਼ਰੂਰ ਬਣਦਾ। ਕੀ ਕਹਿਣਾ ਹੈ ਮਨਮੋਹਨ ਵਾਰਸ ਦਾ, ਲਓ ਤੁਸੀਂ ਸੁਣੋ। ਕੀ ਹੋ ਜਾਊਗਾ, ਕੁਛ ਨਹੀਂ ਹੁੰਦਾ। ਮੇਰੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਕੁਛ ਵੀ ਨਾ ਹੋਵੇ, ਪਰ ਸਾਨੂੰ ਵੀ ਸੀਰੀਅਸ ਹੋਣ ਦੀ ਲੋੜ ਹੈ। ਇਸ ਬਿਮਾਰੀ ਨੂੰ ਫੈਲਣ ਤੋਂ ਰੋਕਣ ਲਈ ਡਾਕਟਰ ਸਾਹਿਬਾਨ ਅਤੇ ਸਰਕਾਰਾਂ ਜਿਹੜੇ ਸੁਝਾਅ ਦਿੰਦੀਆਂ ਨੇ ਉਹਨਾਂ ਨੂੰ ਹੂਬ ਹੂ ਉਹਨਾਂ 'ਤੇ ਅਮਲ ਕਰੀਏ, ਜਿਵੇਂ ਕਿ ਹੱਥ ਨਹੀਂ ਮਲਾਉਣਾ, ਹੱਥ ਧੋਂਦੇ ਰਹਿਣਾ, ਮੂੰਹ ਨੂੰ ਹੱਥ ਨਹੀਂ ਲਾਉਣਾ, 2 ਮੀਟਰ ਦਾ ਫਾਸਲਾ ਰੱਖਣਾ ਅਤੇ ਘਰ ਰਹਿਣਾ। ਖਾਸ ਤੌਰ 'ਤੇ ਮੇਰੀ ਪਿੰਡਾਂ 'ਚ ਰਹਿਣ ਵਾਲਿਆਂ ਨੂੰ ਬੇਨਤੀ ਹੈ ਕਿ ਸੱਥਾਂ 'ਚ ਅਤੇ ਮੋੜਾਂ 'ਤੇ ਖੜ੍ਹਨਾ ਹੁਣ ਬੰਦ ਕਰ ਦਈਏ। ਵਿਦੇਸ਼ਾਂ 'ਚ ਰਹਿੰਦੇ ਜਿਹੜੇ ਪੰਜਾਬੀ, ਅਸੀਂ ਹਾਊਸ ਪਾਰਟੀਆਂ ਕਰਨੀਆਂ ਬੰਦ ਕਰੀਏ, ਬੱਚਿਆਂ ਨੂੰ ਬਾਹਰ ਨਾ ਖੇਡਣ ਜਾਣ ਦਈਏ, ਅਤੇ ਬਜ਼ੁਰਗਾਂ ਨੂੰ ਬੇਨਤੀ ਕਰੀਏ ਕਿ ਤਾਸ਼ ਥੋੜ੍ਹੇ ਦਿਨ ਅਟਕ ਕੇ ਖੇਡ ਲਿਓ, ਪਰਿਵਾਰ 'ਚ ਬੈਠੋ ਅਤੇ ਪਰਮਾਤਮਾ ਅੱਗੇ ਅਰਦਾਸ ਕਰੋ, ਜਗਤ ਜਲੰਧਾ ਰੱਖ ਲੈ ਆਪਣੀ ਕਿਰਪਾ ਧਾਰ। ਧੰਨਵਾਦ। ਜਗਤ ਜਲੰਧਾ ਰੱਖ ਲੈ ਆਪਣੀ ਕਿਰਪਾ ਧਾਰ, ਸਭੇ ਚੀਜ਼ ਸੰਭਾਲ ਆਪਣੀ ਮਿਹਰ ਕਰ, ਮਿਹਰ ਕਰ ਪਰਮਾਤਮਾ, ਦੁਨੀਆ 'ਤੇ ਆਈ ਇਸ ਵੱਡੀ ਆਫਤ ਤੋਂ ਲੋਕਾਂ ਨੂੰ ਰਾਹਤ ਦਿਵਾਓ। ਅਰਦਾਸਾਂ ਪਰਮਾਤਮਾ ਅੱਗੇ ਕੀਤੀਆਂ ਜਾ ਸਕਦੀਆਂ ਨੇ, ਪਰ ਮਨੁੱਖ ਕੋਲ ਦਿਮਾਗ ਹੈ ਅਤੇ ਇਸ ਦਿਮਾਗ ਦੀ ਵਰਤੋਂ ਕਰਕੇ ਮਨੁੱਖ ਨੇ ਇਸ ਆਫਤ ਤੋਂ ਬਚਣ ਲਈ ਖੁਦ ਵੀ ਉਪਰਾਲੇ ਕਰਨੇ ਨੇ, ਅਤੇ ਫਿਰ ਪਰਮਾਤਮਾ ਮਿਹਰ ਅਤੇ ਭਲੀ ਜ਼ਰੂਰ ਕਰੇਗਾ। ਹਰਪਾਲ ਸਿੰਘ ਸੁਨਾਮ, ਪੰਜਾਬੀ ਲੋਕ ਚੈਨਲ।